Aslam-o-Alaikum, मैं डॉक्टर माहा अपने चैनल फूड और मेडिसिन ਦੇ ਨਾਲ ਅੱਜ ਦੀ ਵੀਡੀਓ 'ਚ ਮੈਂ ਸ਼ੇਅਰ ਕਰਨ ਲੱਗੀ ਹਾਂ ਇੱਕ ਝਟਪਟ ਤਰੀਕਾ, ਇੱਕ ਆਈਡੀਆ ਕਹਿ ਲਓ, ਰੈਸਿਪੀ ਕਹਿ ਲਓ, ਲੇਕਿਨ ਇਹ ਇੱਕ ਤਰੀਕਾ ਹੈ ਜਿਹਦੇ ਨਾਲ ਅਸੀਂ ਆਵਾਕਾਡੋਸ ਜਿਹੜੇ ਨੇ ਉਹਨਾਂ ਨੂੰ ਬਣਾ ਕੇ ਬਣਾਉਣਾ ਮਤਲਬ ਉਹਨੂੰ ਇਸ ਤਰ੍ਹਾਂ ਬਣਾਉਣਾ ਕਿ ਉਹ ਥੋੜ੍ਹਾ ਉਹਦਾ ਟੇਸਟ ਅੱਛਾ ਹੋ ਜਾਏ ਔਰ ਉਹਦੇ 'ਚ ਹੋਰ ਕੁਛ ਅੱਛੀਆਂ ਚੀਜ਼ਾਂ ਮਿਕਸ ਕਰ ਦਿੱਤੀਆਂ ਜਾਣ ਕਿਉਂਕਿ ਆਵਾਕਾਡੋ ਜੋ ਹੈ ਨੋਰਮਲੀ ਉਹਦਾ ਜੋ ਟੇਸਟ ਹੈ ਉਹ ਜ਼ਿਆਦਾਤਰ ਲੋਕਾਂ ਨੂੰ ਨਹੀਂ ਪਸੰਦ ਹੁੰਦਾ ਔਰ ਸਿਰਫ ਇਸ ਵਜ੍ਹਾ ਤੋਂ ਉਹਦਾ ਇਸਤੇਮਾਲ ਨਹੀਂ ਕਰਦੇ ਲੇਕਿਨ ਇਹ ਕਿਉਂਕਿ ਅੱਜ ਕੱਲ੍ਹ इन्फॉर्मेशन बहुत ज़्यादा है कि आवाकाडो के बारे में बहुत रिसर्च हुई, बहुत इन्फॉर्मेशन आ गई है कि कितना ज़्यादा फ़ायदेमंद है साढ़े जो इंसानी सेहत वास्ते भी बहुत अच्छे फ़वाद ने उहदे अंदर बहुत ज़्यादा फ़वाद ने बहुत ज़्यादा न्यूट्रिएंट्स ने जो सानू चाहिए ने इसलिए वे कि एक तो वे कि आवाकाडो की जी काश्तकारी वो बहुत ज़्यादा हो रही है पहले सिर्फ कुछ जगहों पर सी खास तौर पर मैक्सीको लेकिन वे कि हुण पूरी दुनिया जिधर जिधर पॉसिबल है वो काश्तकारी की जा रही है सिर्फ इस वजह तो क्योंकि वो जो हेल्थ बेनीफिट्स हैं और इसी तरह क्योंकि वो हेल्थ बेनीफिट्स ज़्यादा ने इसीलिए वे कि उन्होंने जो टेस्ट है क्योंकि अच्छा नहीं है इतना तो ਉਹਨੂੰ ਮੁxtਲਿਫ ਤਰੀਕਿਆਂ ਦੇ ਨਾਲ ਬਣਾਇਆ ਜਾਂਦਾ ਤਾਂ ਕਿ ਉਹਦਾ ਟੇਸਟ ਥੋੜਾ ਇੰਪਰੂਵ ਕੀਤਾ ਜਾ ਸਕੇ ਔਰ ਆਸਾਨੀ ਦੇ ਨਾਲ ਉਹਦਾ ਇਸਤੇਮਾਲ ਕੀਤਾ ਜਾ ਸਕੇ ਔਰ ਬਸ ਔਰ ਬਹੁਤ ਸਾਰੇ ਤਰੀਕੇ ਜਿਹੜੇ ਨੇ ਆਨਲਾਈਨ ਇਹ ਸਾਰੇ ਮੌਜੂਦ ਨੇ ਔਰ ਮੈਂ ਵੀ ਬਸ ਇੱਕ ਤਰੀਕਾ ਦੁਬਾਰਾ ਇਹਨੂੰ ਜੈਸੇ ਕਹਿ ਲਓ ਕਿ ਸ਼ੇਅਰ ਕਰਨਾ ਤਾਂ ਕਿ ਖਾਸ ਤੌਰ ਤੇ ਉਹ ਸਭ ਜੋ ਸਾਡੇ ਪੰਜਾਬੀ ਭੈਣ ਭਰਾ ਨੇ ਦੇਸੀ ਲੋਕ ਨੇ ਔਰ ਉਹ ਸਭ ਜਿਹਦਾ ਇਸਤੇਮਾਲ ਨਹੀਂ ਕਰ ਰਹੇ ਔਰ ਅਗਰ ਉਹ ਕਰ ਰਹੇ ਨੇ ਜਾਂ ਕਿਸੇ ਹੋਰ ਤਰ੍ਹਾਂ ਵੀ ਕਰ ਰਹੇ ਤੇ ਇੱਕ ਇਹ ਵੀ ਇੱਕ ਆਈਡੀਆ ਤੇ ਤੁਸੀਂ ਇਸ ਤਰ੍ਹਾਂ ਵੀ ਉਹਨੂੰ ਬਣਾ ਸਕਦੇ ਹੋ और इनू इस्तेमाल कर सकते हो क्योंकि जो मेन पॉइंट है कि इस्तेमाल करना बहुत ज़रूरी है कि ये हेल्थ बेनीफिट्स ने तो बस हम देखने कि असं इनू बनाने वास्ते सानू की चीज़ां चाहिए ने और किस तरह बनाना इधर अगर तुसी देखो तो मेरे को टमाटर ने मैं 2 टमाटर जड़े ने एक थोड़ा बड़े साइज़ सी और एक छोटे साइज़ सी उन्होंने कट कर लिया और ये तकरीबन एक जो दरमियाने साइज़ का प्याज है और 2 जो आवाकाडोस ने उन्होंने अच्छी तरह छील के तो उन्होंने पीसेस बना लेने और ये अलावा सब्ज़ धनिया है और ये थोड़ा जहा अजीब इसलिए लग रहा है क्योंकि फ्रोज़न सी तो हल्का हल्का थोड़ा पानी शायद निकल रहा है तो ये इस्तेमाल कर लो और ये सब्ज़ मिर्च इस्तेमाल कर सकते हो ऑप्शनल है मैं नहीं इस्तेमाल करी लेकिन मैं दिखाने वास्ते कि तुम इन्हें इस्तेमाल कर सकते हो ਤੁਸੀਂ ਇਹਨੂੰ ਕਰੋ ਔਰ ਲੀਮੂ ਹੈ ਉਹਦਾ ਲੈਮਨ ਜੂਸ ਕਾਲੀ ਮਿਰਚ ਔਰ ਨਮਕ ਜਿਹੜੇ ਨੇ ਇਹ ਸਭ ਚੀਜ਼ਾਂ ਜੋ ਨੇ ਇਹਦੇ ਵਿੱਚ ਜਾਂਦੀਆਂ ਸਭ ਤੋਂ ਪਹਿਲੇ ਅਸੀਂ ਚੌਪਰ ਵਿੱਚ ਸਿਰਫ ਜੋ ਪਿਆਜ਼ ਔਰ ਟਮਾਟਰ ਹੈ ਉਹਨੂੰ ਡਾਲ ਕੇ ਔਰ ਥੋੜਾ ਜਿਹੜਾ ਸਬਜ਼ ਧਨੀਆ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਪਹਿਲੇ ਚੌਪ ਕਰਾਂਗੇ ਆਵਾਕਾਡੋਸ ਅਸੀਂ ਇਸ ਸਟੇਜ 'ਤੇ ਨਹੀਂ ਐਡ ਕਰਾਂਗੇ ਕਿਉਂਕਿ ਅਗਰ ਲੇਕਿਨ ਇਹ ਡਿਪੈਂਡ ਕਰਦਾ अगर तुसी करना चाहो तो तुसी कर सकते हो लेकिन मैं पहले प्याज और टमाटर जोड़ा उन्होंने थोड़ा चॉप करांगे ताकि वो अच्छी तरह वो पीसेस छोटे हो जान फिर आवाकाडो डालेंगे क्योंकि आवाकाडो बहुत नरम होंगे बहुत सॉफ्ट जो फ्रूट है तो बहुत जल्दी फिर वो बहुत ज़्यादा यानी कि रनी हो जाता है इसलिए वे कि तुसी पहले प्याज टमाटर और जो सब्ज़ धनिया है उन्होंने थोड़ा जहा चॉप करके तो वो बाद जोड़ा वे ਤੁਸੀਂ ਆਵਾਕਾਡੋ ਇਸਤੇਮਾਲ ਕਰ ਲਓ ਬਸ ਆਵਾਕਾਡੋ ਨੂੰ ਉਹਦੇ 'ਚ ਡਾਲ ਕੇ ਸਭ ਦੇ ਨਾਲ ਮਿਕਸ ਕਰਕੇ ਔਰ ਇਸ ਸਟੇਜ 'ਤੇ ਤੁਸੀਂ ਇਹਦੇ ਵਿੱਚ ਲੀਮੂ ਦਾ ਜੋ ਜੂਸ ਹੈ ਉਹ ਵੀ ਸ਼ਾਮਿਲ ਕਰ ਦਿਓ ਔਰ ਲੀਮੂ ਦਾ ਜੂਸ ਆਪਸ਼ਨਲ ਹੈ ਇਹ ਸਾਰੀਆਂ ਚੀਜ਼ਾਂ ਜੋ ਨੇ ਲੀਮੂ ਦਾ ਜੂਸ ਸਭ ਚੀਜ਼ਾਂ ਜੋ ਨੇ ਇਹ ਸਭ ਆਪਸ਼ਨਲ ਨੇ ਇਹ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ ਨਮਕ ਕਾਲੀ ਮਿਰਚ ਲੀਮੂ ਦਾ ਜੂਸ ਪਿਆਜ਼ ਟਮਾਟਰ ਵਗੈਰਾ ਇਹ ਸਭ ਤੁਸੀਂ ਆਪਣੇ ਹਿਸਾਬ ਦੇ ਮੁਤਾਬਿਕ ਇਸਤੇਮਾਲ ਕਰ ਸਕਦੇ ਹੋ ਔਰ ਆਪਣੇ ਟੇਸਟ ਦੇ ਮੁਤਾਬਿਕ ਔਰ ਅਗਰ ਇਹਦੇ ਇਲਾਵਾ ਤੁਸੀਂ ਕੋਈ ਹੋਰ ਮਸਾਲਾ ਇਹਦੇ 'ਚ ਡਾਲਣਾ ਚਾਹੁੰਦੇ ਹੋ ਤਾਂ ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ ਇਹ ਸਭ ਚੀਜ਼ਾਂ ਆਪਸ਼ਨਲ ਨੇ ਇਹਨੂੰ ਦਿਖਾਉਣ ਦਾ ਸਿਰਫ ਮਕਸਦ ਇਹ ਹੈ ਕਿ ਇੱਕ ਤਰੀਕਾ ਹੈ ਜਿਹਨੂੰ ਇਸਤੇਮਾਲ ਕਰਕੇ ਤੁਸੀਂ ਆਵਾਕਾਡੋ ਦਾ ਇਸਤੇਮਾਲ ਕਰ ਸਕਦੇ ਹੋ ਕਿਉਂਕਿ ਆਵਾਕਾਡੋ ਦਾ ਵੈਸੇ ਜੋ ਟੇਸਟ ਹੁੰਦਾ ਉਹ ਇਤਨਾ ਅੱਛਾ ਨਹੀਂ ਆਉਂਦਾ ਥੋੜ੍ਹਾ ਜਿਹਾ ਬਹੁਤ ਹੀ ਫਲੈਟ ਜਿਹਾ ਟੇਸਟ ਹੈ ਅਤੇ ਇਸ ਤਰ੍ਹਾਂ ਅਸੀਂ ਉਹਦੇ 'ਚ ਟੇਸਟ ਐਡ ਕਰ ਸਕਦੇ ਹਾਂ ਔਰ ਉਹਨੂੰ ਅਸੀਂ ਇਹਨੂੰ ਤੁਸੀਂ ਸੈਲਡ ਵੀ ਕਹਿ ਸਕਦੇ ਹੋ ਤੁਸੀਂ ਵਾਕਾਮੋਲੀ ਵੈਸੇ ਤਾਂ ਮੈਕਸੀਕਨਸ ਜੋ ਨੇ ਉਹ ਇਹਨੂੰ ਵਾਕਾਮੋਲੀ ਆਉਂਦੇ ਨੇ ਲੇਕਿਨ ਅਗਰ ਤੁਸੀਂ ਕਹਿ ਲਓ ਇਹਨੂੰ ਅਸੀਂ ਐਜ਼ ਅ ਡਿਪ ਇਸਤੇਮਾਲ ਕਰ ਸਕਦੇ ਹਾਂ ਤੁਸੀਂ ਜੈਸੇ ਚਿਪਸ ਨੇ ਜਾਂ ਨਾਚੋਸ ਵਗੈਰਾ ਉਹਨਾਂ ਦੇ ਨਾਲ ਤੁਸੀਂ ਖੁਦ ਵੀ ਇਸਤੇਮਾਲ ਕਰੋ ਔਰ ਇਹ ਬਹੁਤ ਅੱਛਾ ਇੱਕ ਸਨੈਕ ਦਾ ਆਈਡੀਆ ਔਰ ਜੋ ਤੁਹਾਡੇ ਫਰੈਂਡਸ ਆ ਰਹੇ ਨੇ ਫੈਮਿਲੀ ਵਾਲੇ ਨੇ ਤੁਸੀਂ ਉਹਨਾਂ ਦੇ ਨਾਲ ਸ਼ੇਅਰ ਕਰੋ ਔਰ ਇਸ ਤਰ੍ਹਾਂ ਇੱਕ ਬਹੁਤ ਅੱਛੀ ਔਰ ਹੈਲਦੀ ਆਪਸ਼ਨ ਹੋ ਜਾਂਦੀ ਬਜਾਏ ਦੇ ਕਿ ਤੁਸੀਂ ਬਾਜ਼ਾਰ ਤੋਂ ਜੋ ਡਿਪਸ ਵਗੈਰਾ ਨੇ ਉਹ ਖਰੀਦੋ ਔਰ ਉਹਨਾਂ ਦਾ ਇਸਤੇਮਾਲ ਕਰੋ ਤੁਸੀਂ ਕਿਤਨੇ ਝਟਪਟ ਜੋ ਹੈ ਬਹੁਤ ਆਸਾਨੀ ਦੇ ਨਾਲ ਖੁਦ
ਘਰ ਜਿਹੜਾ ਇਹਨਾਂ ਨੂੰ ਬਣਾ ਸਕਦੇ ਹੋ। ਔਰ ਨਾ ਸਿਰਫ ਹੈ ਕਿ ਤੁਸੀਂ ਖੁਦ ਇਹਦਾ ਇੰਜੋਏ ਕਰੋ ਬਲਕਿ ਆਪਣੀ ਫੈਮਿਲੀ ਦੇ ਨਾਲ ਵੀ ਸ਼ੇਅਰ ਕਰੋ। ਤੇ ਬਸ ਇਹ ਸੀ ਅੱਜ ਦੀ ਛੋਟੀ ਜਿਹੀ ਵੀਡੀਓ, ਇੱਕ ਛੋਟਾ ਜਿਹਾ ਆਈਡੀਆ ਸੀ ਜੋ ਮੈਂ ਸ਼ੇਅਰ ਕਰਨਾ ਚਾਹੁੰਦੀ ਸਾਂ ਸਭ ਲੋਕਾਂ ਦੇ ਨਾਲ। ਔਰ ਜੈਸਾ ਕਿ ਮੈਂ ਪਹਿਲੇ ਕਿਹਾ ਹੈ ਕਿ ਇਹਨੂੰ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਸ ਤਰ੍ਹਾਂ ਚਾਹੋ ਤੁਸੀਂ ਬਣਾ ਸਕਦੇ ਹੋ, ਜੋ ਚੀਜ਼ ਚਾਹੋ ਇਹਦੇ 'ਚ ਐਡ ਕਰ ਸਕਦੇ ਹੋ, ਕਿਉਂਕਿ ਮਕਸਦ ਸਿਰਫ ਇਹ ਵੇ ਕਿ ਤੁਸੀਂ ਇਹਦਾ ਟੇਸਟ ਥੋੜ੍ਹਾ ਅੱਛਾ ਕਰਕੇ ਤੇ ਇਹਦਾ ਇਸਤੇਮਾਲ ਜ਼ਰੂਰ ਕਰੋ। ਔਰ ਇੱਕ ਹੋਰ ਚੀਜ਼ ਇਹ ਵੇ ਕਿ ਅਕਸਰ ਲੋਕ ਜਿਹੜੇ ਨੇ ਚੀਜ਼ ਦਾ ਕੁਛ ਲੋਕ ਤਾਂ ਐਸੇ ਹੁੰਦੇ ਨੇ ਜੋ ਇਸਤੇਮਾਲ ਹੀ ਨਹੀਂ ਕਰਦੇ, ਕੁਛ ਐਸੇ ਹੁੰਦੇ ਨੇ ਥੋੜ੍ਹਾ ਬਹੁਤ ਕਰਦੇ ਨੇ, ਔਰ ਕੁਛ ਐਸੇ ਹੁੰਦੇ ਨੇ ਜੋ ਬਹੁਤ ਜ਼ਿਆਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਉਹਨਾਂ ਸਭ ਵਾਸਤੇ ਜੋ ਬਹੁਤ ਜ਼ਿਆਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਹਰ ਚੀਜ਼ ਦਾ ਜੋ ਇਸਤੇਮਾਲ ਜੋ ਜ਼ਿਆਦਤੀ ਵਿੱਚ ਕੀਤਾ ਜਾਂਦਾ, ਜਿਹਨੂੰ ਅਸੀਂ ਆਉਂਦੇ ਹਾਂ ਐਕਸੈਸ ਆਫ ਐਵਰੀਥਿੰਗ ਇਜ਼ ਬੈਡ। ਮਤਲਬ ਹੈ ਕਿ ਹਰ ਚੀਜ਼ ਦੀ ਜੋ ਜ਼ਿਆਦਤੀ ਹੈ ਉਹ ਅੱਛੀ ਨਹੀਂ ਹੁੰਦੀ। ਹਰ ਚੀਜ਼ ਨੂੰ ਅਗਰ ਇਤਦਾਲ ਮਿਆਨਾ ਰਵੀ ਵਿੱਚ ਅਸੀਂ ਇਸਤੇਮਾਲ ਕਰੀਏ ਤੇ ਅਸੀਂ ਉਹਦੇ ਫਵਾਇਦ ਤੋਂ ਭਰਪੂਰ ਫਾਇਦਾ ਉਠਾ ਸਕਦੇ ਹਾਂ ਇਨਸ਼ਾ ਅੱਲਾਹ ਤਾਲਾ। ਇਸ ਲਈ ਵੀ ਕਿ ਤੁਸੀਂ ਇਹਨੂੰ ਇਸਤੇਮਾਲ ਕਰੋ ਲੇਕਿਨ ਇਤਦਾਲ ਵਿੱਚ, ਮੋਡਰੇਸ਼ਨ ਵਿੱਚ। ਔਰ ਅਗਰ ਤੁਸੀਂ ਦਿਨ ਵਿੱਚ ਇੱਕ ਆਵਾਕਾਡੋ ਇਸਤੇਮਾਲ ਕਰ ਰਹੇ ਹੋ ਤਾਂ ਉਹ ਬਹੁਤ ਜ਼ਿਆਦਾ, ਉਹ ਬਿਲਕੁਲ ਸਹੀ ਹੈ। ਇੱਕ ਔਰ ਬਹੁਤ ਜ਼ਿਆਦਾ ਅਗਰ ਕਿਸੇ ਦਾ ਦਿਲ ਕਰ ਰਿਹਾ ਤਾਂ ਤੁਸੀਂ ਇੱਕ ਤੋਂ ਦੋ ਕਰ ਸਕਦੇ ਹੋ, ਲੇਕਿਨ ਇਸ ਤੋਂ ਜ਼ਿਆਦਾ ਇਸਤੇਮਾਲ ਨਾ ਕਰੋ। ਸੋ ਇਸ ਲਈ ਇਹ ਵੇ ਕਿ ਤੁਸੀਂ ਇਸਤੇਮਾਲ ਕਰੋ, ਸਹੀ ਪੋਰਸ਼ਨ ਇਸਤੇਮਾਲ ਕਰੋ ਔਰ ਸਹੀ ਤਰੀਕੇ ਨਾਲ ਇਸਤੇਮਾਲ ਕਰੋ ਤੇ ਇਨਸ਼ਾ ਅੱਲਾਹ ਤਾਲਾ ਭਰਪੂਰ ਫਵਾਇਦ ਹੋਣਗੇ। ਅਗਰ ਕੋਈ ਸਵਾਲ ਹੈ ਤੇ ਤੁਸੀਂ ਨੀਚੇ ਕਮੈਂਟਸ ਬਾਕਸ ਵਿੱਚ ਪੁੱਛ ਲੈਣਾ। ਮੇਰਾ ਈਮੇਲ ਆਈਡੀ ਜੋ ਹੈ ਮੇਰੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ। ਔਰ ਬਸ ਮਿਲਨੇ ਆਪਣੀ ਅਗਲੀ ਵੀਡੀਓ 'ਚ।